भाई गुरशरण सिंह जी लुधियाना वालियां दी रस भिन्नी आवाज विच हर वेले कथा कीर्तन अते सिमरन दा आनंद मानन लई भाई गुरशरण सिंह जी ऑफिशियल चैनल यूट्यूब नू सब्सक्राइब करो अते नवे कीर्तन वीडियोस लई बेल आइकन नू जरूर दबाओ अते ऑल नू सिलेक्ट करो। इस नाल हर नवे वीडियो दा नोटिफिकेशन आप जी दे मोबाइल ते आएगा, फिर तुसी उस दा आनंद माण सकदे हो। संत बाबा हरनाम सिंह जी रामपुर खेड़े वाले, इन्हां दा भतीजा सी सरदार अवतार सिंह। बड़ी तगड़ी बीमारी दे नाल इह ग्रसिया गया, इन्नी तगड़ी बीमारी, सारे पासे इलाज करा बैठे, कोई इहदा हल ना निकले, कोई डॉक्टर कोई हकीम नहीं छड़े, सिरे दे वैद सिरे दे डॉक्टर सिरे दे हकीम वह भी हैरान कि एक कैसी बीमारी है, एक कैसी बीमारी जिदा इलाज ही नहीं हो रही। लाहौर भी लैके गए उन्हें, वड्डे तो वड्डे डॉक्टरों को सारे इलाज किए पर फर्क कोई नहीं। दिनों दिन सेहत बिगड़ती जा रही, खत्म होता जा। संत बाबा हरनाम सिंह जी रामपुर खेड़े वाले वो आनंदपुर साहब तो वापस आए, जो वापस आए तो पता लगा कि अवतार सिंह जिहड़ा उन्हां दा भतीजा है, दूर की रिश्तेदारी चो लगता सी भतीजा, जो पता लगा कि तबीयत बहुत खराब है, चल के मिल आई है। हाय हाय करदा पिया, हाय हाय कुरलाहट मची कमरे दे विच, इन्नी कुरलाहट सी सात संगत कि माँ पे भी दुखी। चढ़दी जवानी का मुंडा सी, और ध्यान देना ये जिहड़े सोहरे सन अवतार सिंह दे, ये बड़े चढ़े खड़े सन। ये सोहरिया ने कहा कि असी इहदा इलाज कराने, वह भी इलाज लई लै गए दूर दुराडे तक, पर जदों थक हार गए वह भी इहनू वापस घर छड्ड गए, कहिंदे जी इहदा इलाज नहीं हो सकता। हुण जदों महापुरख आए कहिंदे मिल आई है, रिश्तेदारी सी कहिंदे मिल आई है। जदों महापुरख इहदे कमरे च गए ना, ये हाए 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 कुरलाट मची हुई, रोग दे नाल दुख दे नाल दर्द दे नाल कुरलाट। जां कमरे दे विच बाबा हरनाम सिंह जी अंदर दाखल होए, जो उन्हां दी लिखत च लिखिया है, से कनेहा किताब है तुसी पढ़िओ, ये ऑटोबायोग्राफी है जी संत बाबा हरनाम सिंह जी रामपुर खेड़े वालियां। उन्होंने सारा कुछ अपने बारे उत्थे उस किताब दे विच लिखिया है। कहिंदे जदों बाबा जी अंदर कमरे च गए तो एकदम इहनूं ठंड पैणी शुरू हो गई, दर्द दूर होना शुरू हो गया, राहत मिलनी शुरू हो गई। ये हैरान भी जिहड़ा दर्द पांच मिनट पहले नूं साह नहीं लैण दिंदा सीगा, इहनूं राहत मिलनी शुरू। महापुरख इहदे सिरहाणे दे कोल बैठे, सिर ते हथ फेरन लगे, कहिंदे काका हाए हाए नहीं, वाहिगुरू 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 वाहिगुरू। उह कहिंदे चाचा जी लगदे सन महापुरख, कहिंदे चाचा जी वाहिगुरू की निकले, इन्ना दर्द है इन्ना दर्द कि वाहिगुरू मेरे मूहों निकलदा ही नहीं पिया, इन्ना दर्द। वो कहिंदे बेटा जे दर्द विच वाहिगुरू चेते आवे ते दर्द जल्दी भज जांदा है, आखो सतनाम। जे दर्द विच रब चेते आवे ते दर्द जल्दी भज जांदा है, तू वाहिगुरू जा जी सत बचा। हुण वाहिगुरू सिमरन शुरू कर दिता, महापुरख गए ते उदां ही दर्द शुरू। कुछ दिन बाद महापुरख फिर दोबारा जदों आए, उदां ही फिर किरपा, राहत मिलनी शुरू, दर्द दूर हो गया, ठंड पैनी शुरू हो गई। एडी किरपा वरत गई, महापुरख फिर थोड़ी देर बैठे ने, थोड़ी देर बैठे कोल, जदों चले गए फिर दर्द उदां ही शुरू हो गई। महापुरख कोल आण दर्द चला जावे, महापुरख चले जाण दर्द फिर उदां ही हाए हाए तुरिया। इन्हें अपनी माता नूं कहा, अवतार सिंह ने अपनी माता नूं कहा, कहिंदे जे मैनू बचाना चाहते हो ना तो आ एक काम कर लो,
ਕਹਿੰਦੇ ਚਾਚਾ ਜੀ ਕੋਲ ਚਲੇ ਜਾਓ, ਮਹਾਂਪੁਰਖਾਂ ਕੋਲ ਚਲੇ ਜਾਓ, ਉਹਨਾਂ ਨੂੰ ਬੇਨਤੀ ਕਰੋ ਹੁਣ ਅਗਰ ਮੈਨੂੰ ਕੋਈ ਬਚਾ ਸਕਦਾ ਤੇ ਉਹੀ ਨੇ। ਉਹ ਜੇ ਉਹਨਾਂ ਦੇ ਆਣ ਕਰਕੇ ਕਹਿੰਦੇ ਦਰਦ ਭੱਜ ਜਾਂਦਾ ਹੈ, ਉਹੀ ਨੇ ਮੈਨੂੰ ਬਚਾ ਸਕਦੇ। ਕਹਿੰਦੇ ਮਾਂ ਜੇ ਪੁੱਤਰ ਜਿਉਂਦਾ ਚਾਹੁੰਦੀ ਹੈ ਤੇ ਜਾ ਉਹਨਾਂ ਦੇ ਕੋਲ ਜਾ। ਸਤਸੰਗਤ ਉਹਨਾਂ ਦੇ ਮਾਤਾ ਜੀ ਨੂੰ ਬੇਨਤੀ ਲਾਈ, ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦੇ, ਕਿ ਤੁਸੀਂ ਕਹੋ ਤੁਹਾਡਾ ਕਹਿਣਾ ਨਹੀਂ ਟਾਲਣਗੇ, ਮਾਤਾ ਜੀ ਤੁਸੀਂ ਕਹੋ। ਤੇ ਜਦੋਂ ਮਾਤਾ ਜੀ ਨੇ ਕਿਹਾ, ਕਹਿੰਦੇ ਬੇਟਾ ਜੇ ਰਾਜੀ ਹੋ ਸਕਦਾ ਤੇ ਦੇਖੋ, ਜੇ ਰਾਜੀ ਅਵਤਾਰ ਸਿੰਘ ਹੋ ਸਕਦਾ ਤੇ ਦੇਖੋ। ਤੇ ਮਹਾਂਪੁਰ ਕਹਿਣ ਲੱਗੇ, ਕਹਿੰਦੇ ਮਾਂ ਇੱਕ ਪੈਸੇ ਦਾ ਸਾਡਾ ਮਨ ਨਹੀਂ, ਇੱਕ ਪੈਸੇ ਦਾ ਮਨ ਨਹੀਂ, ਪਰ ਜੇ ਤੈਂ ਕਹਿੰਦੀ ਹੈ ਤੇ ਫਿਰ ਮੈਂ ਵੇਖ ਲਈ। ਹੁਣ ਧਿਆਨ ਦੇਣਾ, ਜਦੋਂ ਗਏ ਕੋਲ ਤੇ ਸਾਧ ਸੰਗਤ ਜੋ ਉਹਨਾਂ ਨੂੰ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, 40 ਦਿਨ ਦਾ ਬੈਨ ਲਾਇਆ ਆਪ ਤੇ। ਵਾਹ, ਦੇਖੋ ਆਹ ਪਰਉਪਕਾਰੀ ਜੀਵਨ ਹੁੰਦਾ, ਇਹ ਪਰਉਪਕਾਰੀ। ਆਪ ਤੇ ਬੈਨ ਲਾਇਆ 40 ਦਿਨ, 32 ਮਾਲਾਂ ਫੇਰਨੀਆਂ ਨੇ, ਸਿਰ ਮਸਤਕ ਰੱਖਿਆ ਪਾਰ ਬ੍ਰਹਮ ਵਾਲਾ ਸ਼ਬਦ, 32 ਮਾਲਾਂ ਰੋਜ਼ ਦੀਆਂ, 40 ਦਿਨ ਆਪਣੇ ਤੇ ਬੈਨ ਲਾ ਦਿੱਤਾ, ਸੁੱਚਾ ਆਸਨ ਲਾਇਆ, ਉਹਨੂੰ ਵੀ ਸੁੱਚੇ ਆਸਨ ਤੇ ਲੰਮਾ ਪਾਇਆ। ਹੁਣ ਜਿਹੜਾ ਸਹਾਰਾ ਲੈ ਕੇ ਬੈਠਦਾ ਸੀ, ਸਹਾਰਾ ਲੈ ਕੇ ਉੱਠਦਾ ਸੀ, ਆਪ ਵੀ ਉੱਠ ਨਹੀਂ ਸਕਦਾ, ਪਕੜ ਕੇ ਉਹਨੂੰ ਉਠਾਇਆ ਜਾਂਦਾ ਸੀ, ਉਹਨੂੰ ਭੂਮ ਆਸਨ ਤੇ ਬਿਠਾ ਦਿੱਤਾ। ਆਪ ਮਹਾਂਪੁਰਖ ਸੁੱਚੇ ਆਸਨ ਤੇ ਬਹਿ ਕੇ ਤੇ ਆ ਸ਼ਬਦ ਦਾ ਜਾਪ ਸ਼ੁਰੂ ਕਰ ਦਿੱਤਾ। ਕੁਝ ਦਿਨ ਲੰਘੇ, ਹੁਣ ਧਿਆਨ ਦੇਣਾ, ਬੜੇ ਧਿਆਨ ਨਾਲ ਸੁਣਿਓ, ਜੋ ਉਹਨਾਂ ਦੀ ਲਿਖਤ 'ਚ ਲਿਖਿਆ ਤੁਸੀਂ ਪੜ੍ਹਿਓ। ਕਹਿੰਦੇ ਕੁਝ ਦਿਨ ਲੰਘੇ ਨਾ ਤੇ ਕੁਝ ਸ਼ਕਤੀਆਂ ਨੇ, ਕਹਿੰਦੇ ਆ ਕੇ, ਬਾਬਾ ਹਰਨਾਮ ਸਿੰਘ ਜੀ ਦੱਸ ਰਹੇ ਨੇ, ਕਹਿੰਦੇ ਕੁਝ ਸ਼ਕਤੀਆਂ ਨੇ ਆ ਕੇ ਕਹਿੰਦੇ ਮੇਰੀ ਗਿੱਚੀ ਇੱਥੋਂ ਪਕੜੀ ਜੇ, ਇੱਥੋਂ ਗਿੱਚੀ ਪਕੜ ਕੇ ਤੇ ਮੈਨੂੰ ਥੱਲੇ ਵੱਲ ਨੱਪ ਦਿੱਤਾ, ਪੂਰਾ ਥੱਲੇ ਦਬਾ ਦਿੱਤਾ, ਐਡੀ ਜ਼ੋਰ ਦੀ ਕਹਿੰਦੇ ਆ ਗਿੱਚ ਮੇਰੀ ਨੱਪੀ, ਕਹਿੰਦੇ ਮੇਰੀ ਚੀਕਾਂ ਨਿਕਲ ਗਈਆਂ, ਜਾਨ ਨਿਕਲ ਗਈ, ਇੰਨੀ ਜ਼ੋਰ। ਤੇ ਕਹਿੰਦੇ ਮੈਂ ਉਹਨਾਂ ਨੂੰ ਕਿਹਾ, ਕਹਿੰਦੇ ਕੌਣ ਹੈ ਭਾਈ, ਜਿਹੜਾ ਵੀ ਇਹ ਸਾਹਮਣੇ ਆਵੇ, ਜਿਹੜਾ ਵੀ ਇਹ ਸਾਹਮਣੇ ਆਵੇ। ਤੇ ਕਹਿੰਦੇ ਜਦੋਂ ਸਾਹਮਣੇ ਆਏ ਤੇ ਉਹ ਸਨ ਸ਼ਹੀਦ ਸਿੰਘ, ਆਖੋ ਸਤਨਾਮ, ਸ਼ਹੀਦ ਸਿੰਘ। ਸ਼ਹੀਦ ਸਿੰਘਾਂ ਨੇ ਗਿੱਚੀ ਪਕੜ ਕੇ ਥੱਲੇ ਵੱਲ ਨੱਪਤੀ, ਮਹਾਂਪੁਰਖ, ਮਹਾਂਪੁਰਖ ਬੜਾ ਜ਼ੋਰ ਲਾਣ ਛੁਡਾਉਣ ਦਾ ਛੁੱਟੇ। ਉਹ ਕਹਿਣ ਲੱਗੇ, ਮਹਾਂਪੁਰਖਾਂ ਨੇ ਕਿਹਾ, ਕਹਿੰਦੇ ਸ਼ਹੀਦ ਸਿੰਘ ਹੋ, ਕੀ ਕਸੂਰ ਹੋਇਆ ਸਾਡੇ ਕੋਲ, ਕੀ ਕਸੂਰ ਹੋਇਆ ਜਿਹੜਾ ਆਹ ਤੁਸੀਂ ਸਜ਼ਾ ਸਾਨੂੰ ਦੇ ਰਹੇ। ਕਹਿੰਦੇ ਹਰਨਾਮ ਸਿੰਘ, ਜਿਸ ਦੀ ਵਕਾਲਤ ਤੂੰ ਕਰ ਰਿਹਾ ਇਹ ਬਖਸ਼ਣ ਜੋਗਾ ਨਹੀਂ। ਧਿਆਨ ਦੇਣਾ, ਹੁਣ ਬੜੇ ਧਿਆਨ ਨਾਲ ਸੁਣਿਓ, ਜਿਸ ਦੀ ਵਕਾਲਤ ਤੂੰ ਕਰ ਰਿਹਾ, ਜਿਸ ਦੇ ਖਾਤਰ ਤੂੰ ਨੇਮ ਪਿਆ ਬੈਠਾ ਕਰਦਾ ਪਿਆ, ਇਹ ਬਖਸ਼ਣ ਜੋਗਾ ਨਹੀਂ, ਇਹ ਸਾਡਾ ਮਾਰਿਆ ਹੋਇਆ ਹੈ। ਆਖੋ ਸਤਨਾਮ, ਇਹ ਸਾਡਾ ਮਾਰਿਆ ਹੋਇਆ ਹੈ, ਇਹ ਆਪਣੀ ਰਸਨਾ ਤੋਂ ਗੁਰੂ ਨਾਨਕ ਸਾਹਿਬ ਦੀ ਨਿੰਦਿਆ ਕਰਦਾ ਰਿਹਾ ਸਾਰੀ ਜ਼ਿੰਦਗੀ। ਆਖੋ ਸਤਨਾਮ, ਇਹਨੇ ਸਾਰੀ ਜ਼ਿੰਦਗੀ ਆਪਣੀ ਰਸਨਾ ਤੋਂ ਗੁਰੂ ਨਾਨਕ ਸਾਹਿਬ ਦੀ ਨਿੰਦਿਆ ਕੀਤੀ। ਕਹਿੰਦੇ ਮਾਰ ਤਾਂ ਅਸੀਂ ਕਦੋਂ ਦਾ ਦੇਣਾ ਸੀ ਇਹਨੂੰ, ਪਰ ਤਰਸਾ ਤਰਸਾ ਕੇ ਇਹਨੂੰ ਮਾਰਨਾ, ਇਹਨੂੰ ਰੁਲਾ ਰੁਲਾ ਕੇ ਮਾਰਨਾ। ਉਹ ਮਹਾਂਪੁਰਖ ਬਾਬਾ ਹਰਨਾਮ ਸਿੰਘ ਜੀ ਨੇ ਹੱਥ ਜੋੜੇ, ਕਹਿੰਦੇ ਸ਼ਹੀਦ ਸਿੰਘੋ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਇਹਦੇ ਕੋਲੋਂ ਮਾਫ਼ੀ ਮੰਗਵਾ ਦਿੰਦਾ। ਇਹ ਹੁਣ ਦੀਨ ਹੋ ਗਿਆ, ਦੀਨ ਹੋ ਕੇ ਤੁਹਾਡੇ ਕੋਲੋਂ ਮਾਫ਼ੀ ਮੰਗਦਾ, ਇਹ ਵੀ ਮਾਫ਼ੀ ਮੰਗੇਗਾ, ਮੈਂ ਵੀ ਇਹਦੇ ਵੱਲੋਂ ਤੁਹਾਡੇ ਕੋਲੋਂ ਮਾਫ਼ੀ ਮੰਗਦਾ, ਇਹਨੂੰ ਬਖਸ਼ ਦਿਓ, ਇਹਨੂੰ ਬਖਸ਼ ਦਿਓ। ਹੁਣ ਦੇਖੋ, ਗੁਨਾਹਗਾਰ ਐਸਾ ਜਿਹੜਾ ਬਖਸ਼ਿਆ ਨਹੀਂ ਜਾ ਸਕਦਾ, ਗੁਨਾਹਗਾਰ ਐਸਾ ਜਿਹੜਾ ਬਖਸ਼ਿਆ ਨਹੀਂ ਜਾ ਸਕਦਾ। ਮਹਾਂਪੁਰਖ ਕਹਿਣ ਲੱਗੇ, ਕਹਿੰਦੇ ਜੇ ਇਹ ਮਾਫ਼ੀ ਮੰਗ ਲਵੇ ਤੇ ਕਿਰਪਾ ਕਰ ਦਿਓ, ਇਹ ਵੀ ਮਾਫ਼ੀ ਮੰਗਦਾ ਇਹਦੇ ਵੱਲੋਂ, ਮੈਂ ਵੀ ਤੁਹਾਡੇ ਕੋਲੋਂ ਮਾਫ਼ੀ ਮੰਗਦਾ ਵਾਂ, ਬਖਸ਼ ਦਿਓ, ਬਖਸ਼। ਗੁਨਾਹ ਐਸਾ ਜਿਹੜਾ ਬਖਸ਼ਿਆ ਨਹੀਂ ਜਾ ਸਕਦਾ, ਗੁਨਾਹ ਐਸਾ ਜਿਹੜਾ ਬਖਸ਼ਿਆ ਨਹੀਂ ਜਾ ਸਕਦਾ, ਕਿਉਂਕਿ ਜਿਹੜਾ ਗੁਰੂ ਦੀ ਨਿੰਦਿਆ ਕਰੇ, ਜਿਹੜਾ ਗੁਰੂ ਬਾਰੇ ਅਪਸ਼ਬਦ ਬੋਲੇ, ਫਿਰ ਤਾਂ ਉਹ ਧੁਰ ਦਰਗਾਹ ਤੋਂ ਉਹਨੂੰ ਮਾਰਾਂ ਪੈਂਦੀਆਂ ਨੇ। ਆਖੋ ਸਤਨਾਮ,
ਬੜੀਆਂ ਬੇਨਤੀਆਂ ਕੀਤੀਆਂ ਬਾਬਾ ਹਰਨਾਮ ਸਿੰਘ ਜੀ ਨੇ। ਤੇ ਉਹ ਸ਼ਹੀਦ ਸਿੰਘ ਕਹਿਣ ਲੱਗੇ, ਕਹਿੰਦੇ ਹਰਨਾਮ ਸਿੰਘ, ਕਹਿੰਦੇ ਜਿਸ ਦਿਨ ਤੂੰ ਇਹਦੇ ਖਾਤਰ ਬੈਠਾ ਹੈ, ਧਿਆਨ ਦੇਣਾ, ਕਹਿੰਦੇ ਜਿਸ ਦਿਨ ਤੂੰ ਇਹਦੇ ਖਾਤਰ ਬੈਠੇ ਸਾਨੂੰ ਫਿਕਰ ਪੈ ਗਈ ਸੀ ਕਿ ਹੁਣ ਸਾਨੂੰ ਆਪਣਾ ਪਹਿਰਾ ਪਿੱਛੇ ਕਰਨਾ ਪੈਣਾ, ਸਾਨੂੰ ਆਪਣਾ ਪਹਿਰਾ ਪਿੱਛੇ ਕਰਨਾ ਪੈਣਾ, ਕਿਉਂ? ਤੇਰਾ ਭਜਨ ਹੈ, ਤੇਰਾ ਪ੍ਰਤਾਪ ਹੈ, ਤੇਰੀ ਸਿੱਧੀ ਗੱਲਬਾਤ ਹੈ ਗੁਰੂ ਨਾਨਕ ਸਾਹਿਬ ਦੇ ਨਾਲ, ਹੁਣ ਤੇਰੀ ਪੈਰਵੀ ਵਿੱਚ ਪੈ ਗਈ, ਸਾਨੂੰ ਪਤਾ ਲੱਗ ਗਿਆ ਸੀ ਕਿ ਸਾਨੂੰ ਕਦਮ ਪਿੱਛੇ ਕਰਨੇ ਪੈਣੇ, ਪਰ ਤੈਨੂੰ ਤਾਂ ਦਿਖਾਇਆ ਹੈ ਇਹ ਚੀਜ਼ ਕਿ ਤੈਨੂੰ ਪਤਾ ਲੱਗ ਜੇ ਤੂੰ ਕਿਹਦੀ ਪੈਰਵੀ ਕਰ ਰਹੇ। ਆਖੋ ਸਤਨਾਮ। ਕਹਿੰਦੇ ਛੱਡ ਤਾਂ ਅਸੀਂ ਦਿਆਂਗੇ, ਇਹਨੂੰ ਬਖਸ਼ ਦਿਆਂਗੇ, ਖਾਲੀ ਇੱਕ ਤੇਰੇ ਖਾਤਰ ਇਹਨੂੰ ਬਖਸ਼ਣ ਲੱਗੇ ਹਾਂ, ਪਰ ਕਹਿ ਦੇ ਇਹਨੂੰ, ਕਹਿੰਦੇ ਜਿਸ ਰਸਨਾ ਤੋਂ ਇਹਨੇ ਗੁਰੂ ਨਾਨਕ ਦੀ ਨਿੰਦਿਆ ਕੀਤੀ, ਹੁਣ ਜਿਤਨੀ ਜ਼ਿੰਦਗੀ ਇਹਦੀ ਬਾਕੀ ਹੈ ਸਾਰੀ ਜ਼ਿੰਦਗੀ ਗੁਰੂ ਨਾਨਕ ਦੀ ਸਿਫਤਾਂ ਕਰੇ। ਆਖੋ ਸਤਨਾਮ। ਸਿਫਤਾਂ ਕਰੇ। ਬਾਬਾ ਹਰਨਾਮ ਸਿੰਘ ਜੀ ਕਹਿਣ ਲੱਗੇ ਰਾਮਪੁਰ ਖੇੜੇ ਵਾਲੇ, ਕਹਿੰਦੇ ਜੀ ਮੈਂ ਸੱਤ ਕਹਿ ਦੇ। ਤੇ ਆਪਣੀ ਉਸ ਕਿਤਾਬ 'ਚ ਬਾਬਾ ਜੀ ਨੇ ਲਿਖਿਆ, ਕਹਿੰਦੇ ਕਿੰਨੇ ਦਿਨ, ਕਹਿੰਦੇ ਇੱਥੋਂ ਮੇਰੇ ਨਿਸ਼ਾਨ ਨਹੀਂ ਗਿਆ। ਆਖੋ ਸਤਨਾਮ। ਨਿਸ਼ਾਨ ਨਹੀਂ ਗਿਆ ਤੇ ਦਰਦ ਨਹੀਂ ਗਿਆ। ਕਹਿੰਦੇ ਕਾਫੀ ਦਿਨਾਂ ਤੱਕ ਮੇਰੇ ਇੱਥੋਂ ਦਰਦ ਹੁੰਦਾ ਰਿਹਾ ਤੇ ਨਿਸ਼ਾਨ ਵੀ ਪਿਆ ਰਿਹਾ। ਉਹ ਸ਼ਹੀਦ ਸਿੰਘਾਂ ਦਾ ਐਡਾ ਜ਼ੋਰ ਸੀ, ਐਡਾ ਜ਼ੋਰ। ਤੇ ਕਹਿੰਦੇ ਜਦੋਂ ਉਹ ਸ਼ਹੀਦ ਸਿੰਘ ਚਲੇ ਗਏ, ਫਿਰ ਮੈਂ ਅਵਤਾਰ ਸਿੰਘ ਨੂੰ ਕਿਹਾ, ਕਹਿੰਦੇ ਅਵਤਾਰ ਸਿਆ, ਆਹ ਜਿਹੜਾ ਤੂੰ ਨਿੰਦਿਆ ਪਿਆ ਕਰਦਾ, ਇਹ ਸਾਰੀ ਸਜ਼ਾ ਤੈਨੂੰ ਉਸ ਚੀਜ਼ ਦੀ ਮਿਲ ਰਹੀ, ਉਹ ਕਿਤੇ ਨਹੀਂ ਬਖਸ਼ਿਆ ਜਾ ਸਕਦਾ, ਖਾਲੀ ਬਖਸ਼ਿਆ ਜਾ ਸਕਦਾ ਇਹ ਰਸਨਾ ਮਿਲੀ ਗੁਣ ਗਾਣ ਵਾਸਤੇ। ਆਖੋ ਸਤਨਾਮ। ਗੁਣ ਗਾਣ ਵਾਸਤੇ ਰਸਨਾ, ਗੁਣ ਗੋਪਾਲ ਨਿਧ, ਤੂੰ ਗੁਣ ਗਾ, ਇਹ ਰਸਨਾ ਗੁਣ ਗਾਣ ਵਾਸਤੇ ਮਿਲੀ ਤੇ ਗੁਣ ਗਾ ਭਾਈ। ਉਹਨੇ ਹੱਥ ਜੋੜੇ, ਕਹਿੰਦੇ ਮੇਰੀਆਂ ਭੁੱਲਾਂ ਬਖਸ਼, ਮੇਰੀਆਂ ਭੁੱਲਾਂ ਬਖਸ਼ ਦਿਓ, ਅੱਜ ਤੋਂ ਬਾਅਦ ਇਹ ਨਿੰਦਿਆ ਨਹੀਂ ਕਰੇਗੀ ਰਸਨਾ, ਅੱਜ ਤੋਂ ਬਾਅਦ ਇਹ ਰਸਨਾ ਨਿੰਦਿਆ ਨਹੀਂ ਕਰੇਗੀ, ਇਹ ਰਸਨਾ ਜਦੋਂ ਵੀ ਹੁਣ ਖੁੱਲੇਗੀ ਗੁਰੂ ਨਾਨਕ ਦੀ ਸਿਫਤ ਸਲਾਹ 'ਚ ਖੁੱਲੇਗੀ। ਆਖੋ ਸਤਨਾਮ। ਬਾਬਾ ਜੀ ਨੇ 40 ਦਿਨ ਪੂਰੇ ਕੀਤੇ ਮਹਾਂਪੁਰਖਾਂ ਨੇ, ਫਿਰ ਅਰਦਾਸ ਕੀਤੀ, ਸੱਚਿਆ ਪਾਤਸ਼ਾਹ ਇਹ ਖੜਾ ਹੈ ਕੋਲ, ਨਾਮ ਲੈ ਕੇ ਕਿਹਾ, ਕਹਿੰਦੇ ਇਹ ਅਵਤਾਰ ਸਿੰਘ ਕੋਲ ਖੜਾ ਹੈ, ਬੇਅੰਤ ਭੁੱਲਾਂ ਇਹਦੇ ਕੋਲ ਹੋਈਆਂ ਪਾਤਸ਼ਾਹ, ਸੁੱਤ ਅਪਰਾਧ ਕਰਤ ਹੈ ਜੇਤੇ ਜਨਨੀ ਚੀਤ ਨਾ ਰੱਖ। ਇਹ ਹੁਣ ਮਹਾਂਪੁਰਖ ਪੈਰਵੀ ਕਰ ਰਹੇ ਨੇ, ਮਹਾਂਪੁਰਖ ਵਕਾਲਤ ਕਰ ਰਹੇ ਨੇ, ਵਕੀਲ ਬਣ ਕੇ ਉਹਨੂੰ ਬਖਸ਼ਾ ਰਹੇ ਨੇ। ਆਖੋ ਸਤਨਾਮ। ਸੁੱਤ ਅਪਰਾਧ ਕਰਤ ਹੈ ਜੇਤੇ ਜਨਨੀ ਚੀਤ ਨਾ ਰਾਖਸ ਤੇਤੇ ਰਾਮਈਆ, ਹਉ ਬਾਰਕ ਤੇਰਾ ਕਹੇ ਨਾ ਖੰਡਸ। ਬਸ ਅਰਦਾਸ ਕਿਆ ਹੋਈ, ਦਿਨ ਪ੍ਰਤੀ ਦਿਨ, ਦਿਨ ਪ੍ਰਤੀ ਦਿਨ ਸਾਧ ਸੰਗਤ ਦਿਨੋ ਦਿਨ ਮੋੜਾ ਪੈਣਾ ਸ਼ੁਰੂ ਹੋ ਗਿਆ। ਦੇਖਦਿਆਂ ਤੰਦਰੁਸਤ ਕੰਚਨ ਵਰਗੀ ਦੇਹੀ ਹੋ ਗਈ, ਨਵਾਂ ਨਰੋਵਾ ਹੋ ਗਿਆ ਸਾਧ ਸੰਗਤ, ਤੇ ਚਰਨਾਂ ਤੇ ਡਿੱਗਾ ਮਹਾਂਪੁਰਖਾਂ ਦੇ, ਕਹਿੰਦੇ ਮੈਂ ਕਿਤੇ ਨਹੀਂ ਬਖਸ਼ਿਆ ਜਾ ਸਕਦਾ ਸੀ। ਕਹਿੰਦੇ ਆਹ ਰੋਗ ਕਿਤੇ ਡਾਕਟਰਾਂ ਦੇ ਵੱਸਦਾ ਸੀ, ਆਹ ਰੋਗ ਕਿਤੇ ਵੈਦਾਂ ਦੇ ਵੱਸਦਾ ਸੀ, ਹਕੀਮਾਂ ਦੇ ਵੱਸਦਾ, ਉਹ ਨਹੀਂ ਮਹਾਂਪੁਰਖੋ, ਇਹ ਰੋਗ ਤੁਹਾਡੇ ਵੱਸਦਾ ਸੀ ਜਿਹਨੂੰ ਤੁਸੀਂ ਰਾਜੀ ਕੀਤਾ ਹੈ। ਆਖੋ ਸਤਨਾਮ। ਨਿਰਗੁਣ ਰਾਖ ਲਿਆ, ਨਿਰਗੁਣ ਰਾਖ ਲਿਆ, ਸਾਰੇ ਬੋਲੋ, ਨਿਰਗੁਣ ਰਾਖ ਲਿਆ, ਨਿਰਗੁਣ ਰਾਖ ਲਿਆ, ਸੰਤਨ ਕਾ ਸਦਕਾ, ਸੰਤਨ ਕਾ ਸਦਕਾ, ਸੰਤਨ ਕਾ, ਸਾਰੇ ਬੋਲੋ, ਸਤਗੁਰ ਟਾਕ ਲਿਆ, ਸਤਗੁਰ ਟਾਕ ਲਿਆ, ਸਤਗੁਰ ਟਾਕ ਲਿਆ, ਗੁਰ ਟਾਕ ਲਿਆ, ਮੋਹ ਪਾਪੀ ਪੜਦਾ,
मोहे पापी पड़दा, मोहे पापी पड़दा, मोहे पापी। बोलोगे सारे निर्गुण राख लिया, निर्गुण राख लिया, निर्गुण राख लिया, निर्गुण राख लिया। संतन का सदका, संतन का सतगुर टाक लिया, सतगुर सतगुर टाक लिया, गुर टाक लिया, मोहे पापी पड़दा, मोहे पापी पड़दा, मोहे पापी पड़दा, मोहे पापी पड़दा। निर्गुण राख लिया, निर्गुण राख लिया, निर्गुण राख लिया, निर्गुण राख लिया। संतन का सदका, संतन का सदका, सतगुर टाक लिया, गुर टाक लिया, सतगुर टाक लिया, गुर टाक लिया। जेड़ा गुरु नु पाया होवे, जिन्हें गुरु नु कमाया, जिन्हें गुरु नु मना लिया, ध्यान देना, कदे गुरु उदी गल टालणगे, टालणगे? जिहड़ा गुरु नु मना लवे, बस गुरु नु मना लवे, वाह वाह। गुरु मेरी रिजा लवे, मना लवे, रिजा लवे, आह, गुरमुख है, वह गुरसिख है, वह संत है, उन्हों जो मर्जी नाम दे दो, वह जिदी वकालत कर दे, वह जिदे वास्ते खड़ा हो जावे, बंधन कट्टे जांदे ने आप सतना। अगर तुहानू ए वीडियो वधिया लगी है तां लाइक करो अते अग्गे शेयर जरूर करो जी।